तीन बॉडीज हैं और थ्रू स्ट्रिंग आपस कनेक्टेड है ना। हूं बेटा देखो, हूं इमेजिन करके सोचो, देखो अगर तुसी इन तीनों बॉडीज नू पुल कर रहे हैं ना, वैसे एम फोर्स डायरेक्टली कितने लग रही है, एम थ्री से लग रही है, पर तुसी अगर इन तिना तो मिलके बने सिस्टम एज्यूम करते हैं वो, ठीक है भी आप कह दें कि साडा सिस्टम इन तिना ने मिलके बनाया। अगली गल ये भी नोट करो पुत्र, प्रैक्टिकल एक्सपीरियंस को भी दिमाग लिया के सोचो, जब तुसी इस तरह तिना नू पुल करोगे तो क्या तीनों बॉडीज की डिस्प्लेसमेंट सेम होगी कि नहीं होगी, सोच के देखो। तिना की डिस्प्लेसमेंट सेम होगी, वो क्यों सेम होगी, क्योंकि आप मान के चलते हैं कि आ जो स्ट्रिंग है ना ये इनएक्सटेंसिबल है, मतलब पुल करने दे स्ट्रिंग की लंबाई में कोई फर्क नहीं पै रहा, ठीक है। और अगर इन तिना की डिस्प्लेसमेंट सेम है तो तिना की वेलोसिटी भी सेम, जो तिना की वेलोसिटी सेम है तो तिना की एक्सेलरेशन भी सेम, ठीक है। और अगर सिस्टम के हर पार्ट की एक्सेलरेशन सेम है तो आप कह सकते हैं कि सिस्टम की एक्सेलरेशन भी हो रही है, समझ गए गल। और प्रैक्टिकल एक्सपीरियंस तो तुम्हें पता लग जाना चाहिए कि एक्सेलरेशन जो होएगी तो इस तरफ ही हो सकती है, और कोई पॉसिबिलिटी नहीं। अच्छा हूँ जब मैं कहना एक्सेलरेशन सिस्टम की यह है, मतलब तिना की एक्सेलरेशन भी सेम है, हूँ जो मैं तिना सिंगल सिस्टम मान के चलना तो नैट फोर्स कि लग रही है सिस्टम पे, एफ लग रही है, वो क्यों, क्योंकि ना तो सिस्टम ऊपर जा रहा है ना नीचे जा रहा है, सरफेस के परपेंडिकुलर ना ऊपर जा रहा है ना नीचे, मेरा मतलब इस परपेंडिकुलर डायरेक्शन वाल नैट फोर्स जीरो, सिर्फ इस तरफ ही लग रही है। और नेट फोर्स हमेशा किसके बराबर होती है, सिस्टम का मास इनटू एक्सेलरेशन, तो एक्सेलरेशन क्या रही,
कहे यही रिजल्ट कुछ ऐसा भी निकाल सकते सी इंडिविजुअली M1G M2G M3G N1 N2 N3 T1 कोई कहे मेरा तीन मासेस है और अगर कहे कि टेंशन T2 निकालो या T1 निकालो तो असी आप इक्वेशंस लिख लेंगे वहां इतना पहला ए निकल आई फिर T1 आ जाएगी T1 पुट करेंगे T2 आ जाएगी है ना हुन ए तो सौखा काम है क्यों क्योंकि सिर्फ तीन बॉडीज है मान लो तीन की जगह 30 होंगी है या 30 दी जगह 300 होंगी है तो हम पूरी डायग्राम थोड़ी बन पड़ी है अपने नहीं ना बन पड़ी अच्छा हमने की कुछ है हम मान लो तीन बॉडीज है वो कहता भी सेकेंड और थर्ड बॉडी दे विच टेंशन निकालो है ना मैं डायग्राम बनाई पूरी सेकेंड और थर्ड बॉडी दे विच पूरी डायग्राम बना के T2 वैल्यू निकाल सकते हो पर हूं मैं एक और तरीका है जिन्हों शॉर्टकट कह लो वो की है उस जगह भी ना तुसी किसी भी पॉइंट पे किसी भी जगह पे स्टेटमेंट दे अकॉर्डिंगली टेंशन कटनी है ना तो तुसी पता की कर सकते हैं कि टेंशन जिथे कटनी है उस पॉइंट लाइन ऑफ सेपरेशन मान के उस पॉइंट में जाओ उधर लेफ्ट और राइट वाल दो मीडियम मान लें दो सिस्टम मान लें मतलब जिस जगह पे टेंशन कटनी है ना तो अनु चैलेंज है तो सारी टेंशन कटन नहीं ही लोड उसी जितने टेंशन कटनी है उस जग पॉइंट को लेफ्ट और राइट वाल दो सिस्टम मान लें अलग और उधर नाल पाटा काम आसान हो जाना कितना आसान है ना हमें देखियो पहली गल मालूम है कि दसी है कि पहली गल दसी है कि जदों भी सिस्टम दी एक्सेलरेशन कटनी है तो चेक करो कि क्या सिस्टम के हर पार्ट की एक्सेलरेशन सेम है तो अगर सेम है तो सिस्टम दी भी वही एक्सेलरेशन होएगी तो उस वक्त सिस्टम दी एक्सेलरेशन कितना काट सकते हैं नेट फोर्स एक्टिंग ऑन द सिस्टम divided by total mass of the system ਹੁਣ ਇਸ ਗੱਲ ਨੂੰ ਇੱਥੇ ਮੈਂ ਅਪਲਾਈ ਕਰਕੇ ਦੱਸਣ ਲੱਗਾ ਦੇਖਿਓ ਇਹ ਆ ਦੇ ਮੰਨ ਲਓ ਕੋਈ ਇੱਕ ਕੁਐਸਚਨ ਬਣਾ ਦਿੰਦਾ ਹੈ ਉਹ ਕਹਿੰਦਾ ਵੀ ਇੱਕ ਨਾ ਟ੍ਰੇਨ ਹੈ ਹੁਣ ਆ ਇਹਦੇ ਬਲੌਕ ਸੀਗੇ ਟ੍ਰੇਨ ਦੇ ਡਿੱਬੇ ਮੰਨ ਲੈ ਕੰਪਾਰਟਮੈਂਟਸ ਤੋਂ ਮੰਨ ਲਓ ਇੱਕ ਇੰਜਨ ਹੈ ਔਰ ਬਾਕੀ ਉਹਦੇ ਮਗਰ 40 कंपार्टमेंट्स है बोगीस ठीक और सारे दे मासेस बराबर है इंक्लूडिंग इंजन इंजन ते बोगीस दा हर दा मास बराबर है काम सोखा करने लिए आ जाओ तो
ਹੁਣ ਬੇਟਾ ਮੰਨ ਲਓ ਟ੍ਰੇਨ ਜਿਹੜੀ ਹੈ ਉਹ ਬਣੀ ਹੋਈ ਹੈ ਇੰਜਨ ਤੇ ਬੋਗੀਜ਼ ਦੀ, ਇੱਕ ਇੰਜਨ ਹੈ 40 ਬੋਗੀਜ਼ ਹੈ, ਮਾਸ ਸਭ ਦਾ ਸੇਮ ਹੈ, ਈਚ ਹਰ ਬੋਗੀ ਦਾ ਮਾਸ ਹੈ ਨਾ, ਔਰ ਉਹ ਮੈਨੂੰ ਕਹਿੰਦਾ ਕਿ ਜਿਹੜਾ ਇੰਜਨ ਹੈ ਉਹ ਬੋਗੀਜ਼ ਤੇ ਫੋਰਸ ਲਗਾ ਰਿਹਾ ਐਫ, ਤਾਂ ਹੁਣ ਮੇਰੇ ਲਈ ਇੰਜਨ ਬੋਗੀਜ਼ ਇੰਜਨ ਬੋਗੀਜ਼ ਤੇ ਫੋਰਸ ਲਗਾ ਰਿਹਾ, ਇਹਦਾ ਮਤਲਬ ਇੰਜਨ ਸਾਡੀ ਗੇਮ ਚੋਂ ਬਾਹਰ ਹੋ ਗਿਆ, ਤਾਂ ਮੇਰੇ ਕੋਲ ਇੱਥੇ ਕੋਈ ਕਿੰਨੀਆਂ ਬੋਗੀਜ਼ ਆਣੀਆਂ ਚਾਹੀਦੀਆਂ, ਇੱਕ ਤੋਂ ਲੈ ਕੇ 40 ਤੱਕ ਡਿੱਬੇ ਹੋਣੇ ਚਾਹੀਦੇ, ਇੱਦਾਂ ਹੀ ਚਾਹੀਦੇ ਆ, ਮੈਂ ਵਿਸਥਾਰਲੇ ਡਿੱਬੇ ਨਹੀਂ ਬਣਾਏ, ਇੱਕ ਔਰ ਆ ਇੰਜਨ ਲਗਾ, ਤਾਂ ਇੰਜਨ ਫੋਰਸ ਲਗਾ ਰਿਹਾ ਬੋਗੀਜ਼ ਤੇ ਐਫ, ਠੀਕ ਹੋ ਗਈ ਗੱਲ। ਹੁਣ ਉਹ ਕਹਿੰਦਾ ਕਿ ਇੰਜਨ ਵੱਲੋਂ ਕਾਊਂਟ ਕਰਨਾ, ਉਹ ਸਾਰੀ ਇੰਸਟਰਕਸ਼ਨ ਦਿੱਤੀ ਹੋਈ, ਇੰਜਨ ਵੱਲੋਂ ਕਾਊਂਟ ਕਰਨਾ ਸ਼ੁਰੂ ਕਰੋ, ਤਾਂ ਇੰਜਨ ਵੱਲੋਂ ਜਿਹੜਾ ਬੋਗੀ ਨੰਬਰ 12 ਹੈ ਅਤੇ ਬੋਗੀ ਨੰਬਰ 13 ਹੈ, 12 ਔਰ 13 ਦੇ ਵਿੱਚ ਜਿਹੜੀ ਕਪਲਿੰਗ ਹੈ ਰੱਸੀ ਹੈ ਉਹ ਟੈਨਸ਼ਨ ਕੱਢਣੀ ਹੈ ਨਾ। ਹੁਣ ਯਾਂ ਦਾ ਇੱਕ ਕੰਮ ਕੀ ਕਰੂੰਗੇ, 40 ਤੇ 40 ਬੋਗੀ ਸ਼ੋ ਕਰੂੰਗੇ, ਉਹ ਪੋਸੀਬਲ ਨਹੀਂ ਹੋਣਾ। ਤਾਂ ਹੁਣ ਹੋਇਆ ਕਿ ਸੋਚ ਕੇ ਦੇਖੋ ਕਿ ਟੈਨਸ਼ਨ ਜਿੱਥੇ ਕੱਢਣੀ ਹੈ ਜਿਸ ਪੁਆਇੰਟ 'ਤੇ ਉਤੋਂ ਉਹ ਮਤਲਬ 1 2 3 4 5 6 7 8 9 10 11 12, ਤਾਂ 12 ਬੋਗੀ ਇੱਧਰ ਆ, ਆਹ ਵਾਲੀ ਜਿਹੜਾ ਪੋਰਸ਼ਨ ਹੈ ਇਹਨੂੰ ਇਕੱਠਾ ਕਰ ਲਓ, ਔਰ 13 ਤੋਂ ਲੈ ਕੇ 40 ਤੱਕ ਕਿੰਨੀਆਂ ਹੋ ਗਈਆਂ 28, ਆਹ ਰੱਸੀ ਜੋੜਤੀ, ਕਿਉਂਕਿ ਆ ਲਾਸਟ ਵਾਲਾ ਡਿੱਬਾ 12 ਹੈ, ਇੱਧਰ ਪਹਿਲੇ ਵਾਲਾ 13 ਹੈ, ਉਹ ਵਾਲੀ ਰੱਸੀ ਆ ਗਈ, ਸਮਝ ਗਏ, ਬਸ ਕੰਮ ਖਤਮ, ਕਹਾਣੀ ਖਤਮ, ਆ ਟੈਨਸ਼ਨ ਆ ਗਈ। ਅੱਛਾ ਹੁਣ ਐਕਸਲਰੇਸ਼ਨ ਪੂਰੇ ਸਿਸਟਮ ਦੇ ਲੱਗਣ ਵਾਲੀ ਫੋਰਸ ਸਿਰਫ ਐਫ ਹੀ ਹੈ ਇੰਜਨ ਲਗਾ ਰਿਹਾ, ਪਲੱਸ ਪੂਰਾ ਮਾਸ 40 m ਹੈ, ਟੋਟਲ ਮਾਸ ਉਹ ਐਕਸਲਰੇਸ਼ਨ ਆ ਗਈ। ਅੱਛਾ ਹੁਣ ਆਹ ਵਾਲਾ ਜਿਹੜਾ ਮਾਸ ਹੈ ਤੇ ਆਹ ਵਾਲਾ ਮਾਸ ਤੁਹਾਡੇ ਸਾਹਮਣੇ ਹੈ, ਤਾਂ ਜੇ ਮੈਂ ਇਹਨੂੰ ਪਕੜਾਂ ਤਾਂ ਇਹਦੀ ਇਕੁਏਸ਼ਨ ਕਿੱਦਾਂ ਬਣੇਗੀ, ਕੁਝ ਨੈਟ ਫੋਰਸ ਕੀ ਬਣੂਗੀ, T ਇਜ਼ ਇਕੁਅਲ ਟੂ ਮਾਸ ਇੰਟੂ ਐਕਸਲਰੇਸ਼ਨ, ਹੁਣ ਆਹ ਮਾਸ 28 m ਹੈ ਇੰਟੂ ਐਕਸਲਰੇਸ਼ਨ, ਮਤਲਬ ਇੱਕੋ ਇਕੁਏਸ਼ਨ ਦੇ ਨਾਲ ਆਨਸਰ ਆ ਜਾਏਗਾ, ਫਾਲੋ ਕੀਤੀ ਗੱਲ। ਮੰਨ ਲਓ ਤੁਹਾਡੇ ਸਾਹਮਣੇ ਜੇ ਤੁਹਾਨੂੰ ਆਹ ਕੰਸੈਪਟ ਸਮਝ ਆ ਗਿਆ ਵਾ, ਤਾਂ ਆਹ ਦੇਖਿਓ
ਫਿਕਸ਼ਨ ਲੈਸ ਹੀ ਆ ਹਲੇ ਫਿਰ ਆਪਾਂ ਫਿਕਸ਼ਨ ਤੇ ਆਨੇ ਆ ਲੋ ਰੱਸੀ ਹੈ ਇਹਦਾ ਮਾਸ ਵੀ ਹੈ ਜੇ ਰੱਸੀ ਦਾ ਮਾਸ ਆ ਗਿਆ ਨਾ ਫਿਰ ਰੱਸੀ ਦੇ ਅੰਦਰ ਇੱਕ ਐਂਡ ਤੋਂ ਦੂਜੇ ਐਂਡ ਤੱਕ ਹਰ ਪੁਆਇੰਟ ਤੇ ਟੈਂਸ਼ਨ ਸੇਮ ਨਹੀਂ ਹੋਣੀ ਹੁਣ ਅਗਰ ਮੈਨੂੰ ਉਹ ਕਵੇ ਵੀ ਆਹ ਜਿਹੜੀ ਸਪ੍ਰਿੰਗ ਹੈ ਇਹਦੇ ਮਿਡ ਪੁਆਇੰਟ ਤੇ ਟੈਂਸ਼ਨ ਕੱਢੋ ਮਿਡ ਪੁਆਇੰਟ ਹੁਣ ਕੀ ਦੱਸਿਆ ਤੁਹਾਨੂੰ ਟੈਂਸ਼ਨ ਜਦੋਂ ਵੀ ਕੱਢਣੀ ਹੈ ਕੀ ਕਰੋ ਸਿਸਟਮ ਨੂੰ ਦੋ ਪਾਰਟਸ ਬਣਾ ਲਓ ਹੁਣ ਤੁਹਾਡਾ ਇਹ ਸਿਸਟਮ ਕੁਛ ਇੱਦਾਂ ਦਾ ਬਣ ਜਾਣਾ ਪੁੱਤ ਜਿਹੜਾ ਰਾਈਟ ਪਾਰਟ ਹੈ ਉਹਦਾ ਮਾਸ ਆ ਗਿਆ ਐਮ ਬਾਈ ਟੂ ਜੋ ਕਿ ਅੱਧੀ ਸਪ੍ਰਿੰਗ ਹੈ ਜਿਹੜਾ ਲੈਫਟ ਪਾਰਟ ਹੈ ਉਹ ਮਾਸ ਆ ਗਿਆ
ਉਹਨੇ ਦੀ ਇਕੁਏਸ਼ਨ ਕਿੱਦਾਂ ਲਿਖੋਗੇ? ਨੈਟ ਫੋਰਸ T minus F1 is equal to M2. M2 ਦੀ ਵੈਲਿਊ ਇਧਰੋਂ ਲੈ ਕੇ ਆਉਂਗੇ, A ਦੀ ਵੈਲਿਊ ਇਧਰ ਆ ਜਾਏ, ਉੱਥੋਂ B ਨਿਕਲ ਜਾਓ, ਹੈ ਨਾ? ਸਟ੍ਰੇਟ ਲਾਈਨ ਹੋਵੇ ਨਾ, ਸਟ੍ਰੇਟ ਲਾਈਨ ਸਿੱਧਾ, ਮਤਲਬ ਉਹ ਸਿੱਧਾ ਹੋਰੀਜ਼ੋਂਟਲ ਵੀ ਹੋ ਸਕਦਾ, ਉਹ ਸਿੱਧਾ ਵਰਟੀਕਲ ਵੀ ਹੋ ਸਕਦਾ, ਸਿੱਧਾ ਇਨਕਲਾਈਨ ਵੀ ਹੋ ਸਕਦਾ, ਤਾਂ ਜਿੱਥੇ ਟੈਂਸ਼ਨ ਕੱਢਣੀ ਹੈ ਉਸ ਟੈਂਸ਼ਨ ਵਾਲੇ ਪੁਆਇੰਟ ਤੋਂ ਸਿਸਟਮ ਨੂੰ ਦੋ ਹਿੱਸਿਆਂ 'ਚ ਵੰਡ ਕੇ ਸੋਲਵ ਕਰ ਲਓ, ਤਾਂ ਜ਼ਿਆਦਾ ਟਾਈਮ ਨਹੀਂ ਲੱਗੇਗਾ, ਬਟ ਉਹਦੇ 'ਚ ਨੈਟ ਫੋਰਸ ਬਾਏ ਟੋਟਲ ਮਾਸ ਤੋਂ ਐਕਸਲਰੇਸ਼ਨ ਕੱਟ ਲੈਣੀ ਪੈਂਦਾ ਨਾ। ਅੱਛਾ, ਹੁਣ ਜਿੱਦਾਂ ਮੰਨ ਲਓ ਤੁਹਾਡੇ ਸਭ ਤੋਂ ਕਵੇ ਗੱਲਾਂ ਯਾਦ ਰੱਖਣੀਆਂ ਆਪਾਂ, ਮੰਨ ਲਓ ਕਹਿੰਦਾ ਵੀ ਇੱਕ ਰੱਸੀ ਹੈ ਜਿਸਦਾ ਮਾਸ ਐਮ ਹੈ, ਲੈਂਥ ਐਲ ਹੈ, ਲਟਕ ਰਹੀ ਹੈ, ਜੇ ਰੱਸੀ ਲਟਕ ਰਹੀ ਹੈ ਇਕੁਇਲੀਬ੍ਰੀਅਮ 'ਚ, ਸਮਝਿਆ? ਜੇ ਇਕੁਇਲੀਬ੍ਰੀਅਮ 'ਚ ਹੈ ਤਾਂ ਇਹਦੀ ਐਕਸਲਰੇਸ਼ਨ ਜ਼ੀਰੋ ਹੈ, ਜੇ ਇਹਦੀ ਐਕਸਲਰੇਸ਼ਨ ਜ਼ੀਰੋ ਹੈ ਤਾਂ ਇਹਦੇ ਹਰ ਹਿੱਸੇ ਦੀ ਐਕਸਲਰੇਸ਼ਨ ਵੀ ਜ਼ੀਰੋ ਹੀ ਹੈ। ਔਰ ਉਹ ਕਹਿੰਦਾ ਵੀ ਜਿਹੜਾ ਫ੍ਰੀ ਐਂਡ ਹੈ ਇਸ ਐਂਡ ਤੋਂ ਐਕਸ ਡਿਸਟੈਂਸ ਤੇ ਟੈਂਸ਼ਨ ਕੱਢੋ। ਲਓ ਫਿਰ ਉਹੀ ਗੱਲ ਆ ਗਈ, ਕੀ ਕਰੂੰਗੇ? ਦੋ ਹਿੱਸਿਆਂ 'ਚ ਵੰਡ, ਦੋ ਹਿੱਸਿਆਂ 'ਚ ਵੰਡ ਲਾਂਗੇ ਆਪਾਂ, ਤੇ ਆਹ ਮਾਸ ਐਮ ਵਨ ਕਰ ਲਓ, ਆਹ ਐਮ ਟੂ ਕਰ ਲਓ, ਪਤਾ ਕੀ ਹੈ ਇਹਨੂੰ ਇੱਦਾਂ ਬਣਾ ਸਕਦੇ ਹਾਂ ਆਪਣੀ ਕਲੈਰਿਟੀ ਲਈ। ਐਮ ਟੂ ਐਮ ਵਨ, ਦੋ ਹਿੱਸੇ ਜਿਹੜੇ ਐਮ ਵਨ ਐਮ ਟੂ ਹੈ ਉਹਨਾਂ ਨੂੰ ਬਾਕਸਿਸ ਦੀ ਫਾਰਮ 'ਚ ਲੈ ਲਿਆ, ਇਕੁਇਵਲੈਂਟ ਮਾਡਲ ਦੇ ਨਾਲ ਰੱਸੀ ਮਾਸਲੈਸ ਮੰਨ ਲਈ। ਹੁਣ ਆਹ ਦੇਖੋ, ਆਹ ਟੈਂਸ਼ਨ ਆਪਾਂ ਕੱਢਣੀ ਨਹੀਂ ਹੋਵੇ, ਫਰਕ ਸਮਝਿਓ, ਕਿਉਂਕਿ ਆਹ ਮਾਸਲੈਸ ਸਪ੍ਰਿੰਗ ਹੈ, ਆਹ ਵੀ ਮਾਸਲੈਸ ਸਪ੍ਰਿੰਗ ਹੈ, ਪਰ ਵਿਚਕਾਰ ਮਾਸ ਆ ਚੁੱਕਾ ਨਾ, ਇਸ ਕਰਕੇ ਦੋਨਾਂ ਦੀ ਟੈਂਸ਼ਨ 'ਚ ਫਰਕ ਹੋਣਾ। ਐਮ ਵਨ ਜੀ ਐਮ ਟੂ ਜੀ, ਤੁਸੀਂ ਦੱਸ ਸਕਦੇ ਹਾਂ ਟੀ ਇਜ਼ ਇਕੁਅਲ ਟੂ ਕਨਸੈਪਟ ਅੱਜ ਕਰ ਲਈਏ। ਗੱਲ ਫਿਰ ਮੁੜ ਕੇ ਉੱਥੇ ਆ ਜਾਂਦੀ ਹੈ ਕਿ ਮਕੈਨਿਕਸ ਦੇ ਵਿੱਚ ਕੋਈ ਵੀ ਜਿਹੜੀ ਆਪਾਂ ਓਬਜ਼ਰਵੇਸ਼ਨ ਲੈਂਦੇ ਹਾਂ, ਨੋਟ ਕਰਦੇ ਹਾਂ, ਉਹਦੇ ਲਈ ਸਭ ਤੋਂ ਪਹਿਲਾਂ ਰੈਫਰੈਂਸ ਪੁਆਇੰਟ
माइंड रखना पैना सब प्रैक्टिकली भी कंसीडर करना पड़ा माइंड चुके होना चाहिए था न्यूमेरिकल सॉल्व करते हुए और ज्यादातर केसेस जो कंट्रोवर्सी आ गया फ्रेम ऑफ रेफरेंस के ना होता अर्थ होती है अर्थ होती है या अर्थ से ऊपर खड़ी कोई चीज होती है या अर्थ से नाल जुड़ी हुई कोई चीज होती है वो अर्थ ही है साडे लिए और जिसको असि रेफरेंस पॉइंट मानते हैं वो रेफरेंस पॉइंट या तो हो गया हो सकता रेस्ट दे हो सकता या मोशन जो हो सकता ये रेफरेंस पॉइंट रेस्ट दे है तब वो है इनर्शियल फ्रेम ऑफ रेफरेंस ये रेफरेंस पॉइंट मोशन च है तो मोशन दो तरह का है यूनिफॉर्म मोशन ते नॉन यूनिफॉर्म मोशन ये रेफरेंस पॉइंट मोशन च है और यूनिफॉर्म मोशन च है तामी फ्रेम ऑफ रेफरेंस इनर्शियल है पर जेकर थोड़ा रेफरेंस पॉइंट मोशन च है और वो मोशन नॉन यूनिफॉर्म मोशन है एक्सेलरेटेड मोशन है तो फिर थोड़ा फ्रेम ऑफ रेफरेंस नॉन इनर्शियल हो जाता चक्कर नॉन इनर्शियल पे आगे बढ़ना ज्यादातर तो नॉन इनर्शियल फ्रेम ऑफ रेफरेंस कई सिचुएशंस दे विच सानू असी जान के इंटेंशनली कंसीडर करते हैं ताकि वो प्रॉब्लम साडे लिए आसान हो जाए उन्हें सॉल्व करना सौखा हो जाए तो बाकी सारे केसेस जैसे फ्रेम ऑफ रेफरेंस अर्थ वाला ही लेने हैं हुन जे असी डेफिनेशन दे अकॉर्डिंगली चलिए याद रखियो गल डेफिनेशन दे अकॉर्डिंगली कोई भी बॉडी जो रेफरेंस है अगर वो एक्सेलरेट कर रही है तो उसके नाल जुड़ा हुआ फ्रेम ऑफ रेफरेंस नॉन इनर्शियल है और एक्सेलरेट कर रही है इसका जवाब कितों पता लगू तो एक्सेलरेट या तो उसकी स्पीड बढ़ रही होगी या स्पीड घट रही होगी या उसकी डायरेक्शन ऑफ मोशन बदल रही होगी डायरेक्शन ऑफ मोशन बदल रही होगी मतलब वो कर्व्ड पाथ फॉलो करेगी कर्व्ड पाथ के विच सर्कुलर पाथ भी आ जाता ਇਹਦਾ ਮਤਲਬ ਕੋਈ ਵੀ ਬੋਡੀ ਜਿਹੜੀ ਸਰਕਲ ਚ ਘੁੰਮ ਰਹੀ ਹੈ ਕੋਈ ਵੀ ਬੋਡੀ ਜਿਹੜੀ ਰੋਟੇਟ ਕਰ ਰਹੀ ਹੈ ਕੋਈ ਵੀ ਬੋਡੀ ਜਿਹੜੀ ਰਿਵੋਲਵ ਕਰ ਰਹੀ ਹੈ ਉਹ ਨੋਨ ਇਨਰਸ਼ੀਅਲ ਫ੍ਰੇਮ ਹੁੰਦੀ ਹੈ ਤੇ ਜਦੋਂ ਅਸੀਂ ਡੈਫੀਨੇਸ਼ਨ ਦੇ ਹਿਸਾਬ ਨਾਲ ਦੇਖਦੇ ਹਾਂ ਅਰਥ ਨੋਨ ਇਨਰਸ਼ੀਅਲ ਹੈ ਕਿਉਂ ਰੋਟੇਟ ਕਰ ਰਹੀ ਹੈ ਰਿਵੋਲਵ ਵੀ ਕਰ ਰਹੀ ਹੈ ਪਰ ਰੋਟੇਸ਼ਨ ਕਰਕੇ ਜਿਹੜੀ ਐਕਸਲਰੇਸ਼ਨ ਹੈ ਨਾ ਅਰਥ ਦੀ ਉਹ ਐਕਸਲਰੇਸ਼ਨ ਡਿਊ ਟੂ ਗ੍ਰੈਵਿਟੀ ਦੇ ਮੁਕਾਬਲੇ ਇੰਨੀ ਘੱਟ ਹੈ ਕਿ ਅਸੀਂ ਪ੍ਰੈਕਟੀਕਲੀ ਅਰਥ ਨੂੰ ਇਨਰਸ਼ੀਅਲ ਫ੍ਰੇਮ ਮੰਨ ਕੇ ਚੱਲਦੇ ਹਾਂ ਤਾਂ ਇਸ ਕਰਕੇ ਅਗਰ ਐਗਜ਼ਾਮ ਚ ਆ ਜਾਏ ਨਾ ਕਿ ਅਰਥ ਕਿਹੜਾ ਫ੍ਰੇਮ ਹੈ ਆਪਸ਼ਨ ਦਿੱਤੀਆਂ ਹੋਣ ਤਾਂ ਨੋਨ ਇਨਰਸ਼ੀਅਲ ਵੀ ਟਿਕ ਕਰਨਾ ਇਨਰਸ਼ੀਅਲ ਵੀ ਕਰਨਾ ਇਨਰਸ਼ੀਅਲ ਤਾਂ ਸਿਰਫ ਨੁਮੈਰੀਕਲ ਸੋਲਵ ਕਰਨ ਲਈ ਉਹਨੂੰ ਮੰਨਦੇ ਹਾਂ ਜਿਹੜੀਆਂ ਕੰਡੀਸ਼ਨ ਚ ਅਸੀਂ ਨੁਮੈਰੀਕਲ ਡਿਸਕਸ ਕਰਦੇ ਹਾਂ ਨਾ ਉਹਨਾਂ ਚ ਉਹ ਇਨਰਸ਼ੀਅਲ ਹੈ ਅਦਰਵਾਈਜ਼ ਬਾਈ ਡੈਫੀਨੇਸ਼ਨ ਨੋਨ ਇਨਰਸ਼ੀਅਲ ਔਰ ਜਦੋਂ ਵੀ ਤੁਸੀਂ ਇਨਰਸ਼ੀਅਲ ਫਰੇਮ ਦੇ ਦੌਰਾਨ ਕੋਈ ਵੀ ਪ੍ਰੋਬਲਮ ਸੋਲਵ ਕਰਨੀ ਹੈ ਤਾਂ ਤੁਹਾਨੂੰ ਉਸ ਫਰੇਮ ਦੇ ਅੰਦਰ ਬੋਡੀ ਤੇ ਲੱਗਣ ਵਾਲੀਆਂ ਐਕਚੁਅਲ ਫੋਰਸਿਸ ਦੇ ਨਾਲ ਨਾਲ ਕਿਹੜੀ ਫੋਰਸ ਕੰਸਿਡਰ ਕਰਨੀ ਪੈਣੀ ਸੂਡੋ ਫੋਰਸ ਫਿਕਟੀਸ਼ੀਅਸ ਫੋਰਸ ਉਹ ਗੱਲ ਬੜੀ ਜ਼ਰੂਰੀ ਹੈ ਉਹਨਾਂ ਨੂੰ ਮੈਂ ਗੱਲ ਨੂੰ ਸਮਝਾਉਣਾ ਦੇਖੋ ਮੰਨ ਲਓ ਤੁਹਾਡੇ ਸਾਹਮਣੇ ਮੈਂ ਇੱਕ ਸਿਚੁਏਸ਼ਨ ਬਣਾ ਦਿੰਦਾ ਵੀ ਜਿੱਦਾਂ ਇਹ ਐਲੀਵੇਟਰ ਹੈ ਲਿਫਟ ਹੈ ਹਨਾ ਉਹ ਲਿਫਟ ਦੇ ਅੰਦਰ ਆ ਇੱਕ ਬਾਕਸ ਰੱਖਿਆ ਹੋਇਆ ਠੀਕ ਹੈ ਹੁਣ ਅਗਰ ਮੈਨੂੰ ਕੋਈ ਕਹੇ ਸਿਚੁਏਸ਼ਨ ਨੂੰ ਸਮਝਿਓ ਕਿ अगर मैंने कोई कहे कि लिफ्ट एक्सेलरेट कर रही है और लिफ्ट की एक्सेलरेशन अपवर्ड है और दो गलत भी फर्क समझो एक होती है डायरेक्शन ऑफ मोशन डायरेक्शन ऑफ मोशन का मतलब वेलोसिटी की डायरेक्शन जिधर वो बॉडी मूव कर रही है एक होती है एक्सेलरेशन की डायरेक्शन ਐਕਸਲਰੇਸ਼ਨ ਦੀ ਡਾਇਰੈਕਸ਼ਨ ਦਾ ਮਤਲਬ ਜ਼ਰੂਰੀ ਨਹੀਂ ਹੈ ਕਿ ਜਿੱਧਰ ਨੂੰ ਬੋਡੀ ਮੂਵ ਕਰੇ ਉਹ ਵੀ ਐਕਸਲਰੇਸ਼ਨ ਦੀ ਡਾਇਰੈਕਸ਼ਨ ਸਮਝ
ठीक है, तो वेलोसिटी की डायरेक्शन तो नॉर्थ है थोड़ी, पर एक्सेलरेशन की डायरेक्शन की है वो देखना पड़ना। जे थोड़ा स्कूटर यूनिफॉर्म मोशन च है तो एक्सेलरेशन है ही, जे तुसी स्पीड अप कर रहे हैं स्पीड बढ़ा रहे हैं सीधा जाते हो तो एक्सेलरेशन की डायरेक्शन नॉर्थ ही है, पर जे ब्रेक्स लगा रहे हैं तो जा चाहे नॉर्थ वाल रहे हैं बट एक्सेलरेशन साउथ वाल हो जाने। तो एक्सेलरेशन की डायरेक्शन ते वेलोसिटी की डायरेक्शन फर्क समझ के चलना ता गल बन सकती है अपनी। अच्छा हुण जो आप एलीवेटर पे आ गए, मान लो एलीवेटर की एक्सेलरेशन ऊपर हो और ये बॉडी एलीवेटर के फर्श पे टिकी हुई, और एक गल भी सुन लो जो ना पुत्र सुन लो, जो जेडे भी हालात दे विच दो बॉडीज आपस दे विच फिक्स है, फिक्स मतलब एक दूजे दे अकॉर्डिंगली रेस्ट दे मूव नहीं कर, है ना, मूव नहीं करते एक दूजे दे अकॉर्डिंगली रेस्ट दे है। जिदा मान लो प्रैक्टिकल एग्जाम्पल समय के देख लो आप की करते हैं कि आप कार की सीट पर बैठे हैं, है ना, ड्राइवर ने अचानक ब्रेक लगा दी, जितना ही ब्रेक लगाई, ब्रेक लगाने तो पहला असी अपनी सीट पे बैठे सीगे, है ना, आराम नाल असी मतलब उस वक्त विद रिस्पेक्ट टू कार की सीगे रेस्ट पे। तो उस सिचुएशन च जो वेलोसिटी कार की है वही थोड़ी है, जो एक्सेलरेशन कार की है वही थोड़ी है, जो डिस्प्लेसमेंट कार की है वही थोड़ी है, पर जितना ही ड्राइवर ने लगाई ब्रेक, जे ब्रेक लगाने के दौरान बड़ी हार्ड ब्रेक लगा एक दम लगाती तो आप सीट पर बैठे बैठे अगे नहीं जाते, नहीं होगा कि नहीं, ਇਹਦਾ ਮਤਲਬ ਉਸ ਵਕਤ ਤੁਸੀਂ ਨਹੀਂ ਕਹਿ ਸਕਦੇ ਵੀ ਬ੍ਰੇਕ ਲਗਾਉਣ ਦੇ ਦੌਰਾਨ ਕਿ ਮੈਂ ਕਾਰ ਦੇ ਅਕੋਰਡਿੰਗਲੀ ਰੈਸਟ ਤੇ ਹਾਂ, ਤੁਸੀਂ ਤਾਂ ਸੀਟ ਤੋਂ ਅੱਗੇ ਚਲਾ ਗਏ। ਤਾਂ ਉਸ ਕੇਸ 'ਚ ਨਹੀਂ ਤੁਸੀਂ ਕਹਿ ਸਕਦੇ ਕਿ ਕਾਰ ਵਾਲੀ ਐਕਸਲਰੇਸ਼ਨ ਹੀ ਮੇਰੀ ਐਕਸਲਰੇਸ਼ਨ, ਕਿਉਂਕਿ ਉਸ ਵਕਤ ਤੁਹਾਡੇ ਔਰ ਕਾਰ 'ਚ ਕੀ ਪੈਦਾ ਹੋ ਗਿਆ, ਰਿਲੇਟਿਵ ਮੋਸ਼ਨ, ਸਮਝ ਗਏ ਗੱਲ। ਤੋ ਇੱਥੇ ਪੁੱਤ ਧਿਆਨ ਰੱਖਣਾ ਇਹ ਬੋਡੀ ਐਲੀਵੇਟਰ 'ਚ ਕੀ ਹੈ ਰੈਸਟ ਤੇ ਹੈ, और बॉडी कह लो या तुसी खड़े हैं एलिवेटर च लिफ्ट च जाके ते लिफ्ट उपर नूं एक्सेलरेट कर रही है। हुण अगर कोई मैनूं पूछे कि फाइंड द फोर्स एग्जर्टेड बाय, गल सुनिए, फोर्स एग्जर्टेड बाय बॉडी ऑन द लिफ्ट, लिफ्ट मतलब एलिवेटर, ਹੁਣ ਇਹਨੂੰ ਹੋਰ ਰਿਫਾਈਨ ਕਰ ਦਿੰਦਾ ਉਹ ਫੋਰਸ ਦੀ ਜਗ੍ਹਾ ਕਹਿੰਦਾ ਵੇਟ ਆਫ ਬੋਡੀ ਇਨ ਦਾ ਲਿਫਟ, ਲਿਫਟ ਦੇ ਅੰਦਰ ਬੋਡੀ ਦਾ ਵੇਟ। ਹੁਣ ਇੱਕ ਹੁੰਦਾ ਐਕਚੁਅਲ ਵੇਟ, ਐਕਚੁਅਲ ਵੇਟ ਉਹ ਹਰ ਜਗ੍ਹਾ ਤੇ ਬੋਡੀ ਦਾ ਮਾਸ और उस जगह की एक्सेलरेशन ड्यू टू ग्रेविटी को मल्टीप्लाई करके, और दूसरा है एपरेंट वेट, एपरेंट वेट है सुनो जेड़ा एपरेंट वेट है वो बेसिकली नॉर्मल रिएक्शन है, ठीक है, नॉर्मल रिएक्शन बिटवीन टू सर्फेसेस इन कॉन्टैक्ट बनाओ। तो आ देखियो आज भी बॉडी है, इधर पे केड़ी केड़ी फोर्स लग रही है,
apparent weight. Apparent weight मतलब normal reaction. ठीक? अगर तुम्हारे कोई पूछे कि इस body की acceleration है कि नहीं है, बोलो. ये body accelerate कर रही है कि नहीं कर रही? कितनी लैनी मतलब
जिस बॉडी पे सूडो फोर्स लग रही है उसका मास, उस बॉडी का मास ते फ्रेम ऑफ रेफरेंस दी एक्सेलरेशन को मल्टीप्लाई करते हो, सॉरी कैपिटल एम, ठीक है। सूडो फोर्स कंसीडर डाल ले, सूडो फोर्स कंसीडर करने के बाद इक्वेशन ऑफ मोशन लिखनी है, पर तुम गल भूलनी नहीं, भूलना ही नहीं हो, क्योंकि साडा फ्रेम ऑफ रेफरेंस लिफ्ट है, एलिवेटर, ਤਾਂ ਹੁਣ ਲਿਫਟ ਦੇ ਅੰਦਰ ਬਾਡੀ ਹੀ ਐਕਸਲਰੇਟ ਹੋ ਰਹੀ ਵਿਦ ਰਿਸਪੈਕਟ ਟੂ ਲਿਫਟ ਤਾਂ ਇਕੁਇਲੀਬ੍ਰੀਅਮ ਚ ਹੈ, ਕਿਉਂਕਿ ਵਿਦ ਰਿਸਪੈਕਟ ਟੂ ਲਿਫਟ ਇਕੁਇਲੀਬ੍ਰੀਅਮ ਚ ਹੈ ਤਾਂ ਜਿੰਨੀ ਫੋਰਸ ਉੱਪਰ ਨੂੰ ਉੰਨੀ ਨੀਚੇ ਨੂੰ, ਤਾਂ ਐਂ ਕੀ ਬਣ ਗਿਆ, ਆਈ ਬਣ ਗਿਆ, ਇੱਥੇ ਸਾਰੇ ਕੈਪੀਟਲ ਐਮ ਕਰ ਲਓ ਨਾ, ਡਾਇਗ੍ਰਾਮ ਚ ਕੈਪੀਟਲ ਲਿਖਿਆ ਇੱਥੇ ਸਮਾਲ ਲਿਖਤੇ, ਵੈਸੇ ਤਾਂ ਕੋਈ ਫਰਕ ਸਮਝ ਆਣੀ ਚਾਹੀਦੀ, आंसर आ गया है ना, पर आंसर जान तक अप्रोच च फर्क आ गया। सो इहदा मतलब जिस भी प्रॉब्लम नु सॉल्व करन लई सानू अर्थ नु छड्ड के किसी होर नु फ्रेम ऑफ रेफरेंस मनना पै जाए, ते जेहू फ्रेम ऑफ रेफरेंस मन ले वो एक्सेलरेट कर रहा होए ता फिर साडा वो फ्रेम ऑफ रेफरेंस की होगा नॉन इनर्शियल, ਤੇ ਨੋਨ ਇਨਰਸ਼ੀਅਲ ਫਰੇਮ ਆਫ ਰੈਫਰੈਂਸ ਦੇ ਬੇਸ 'ਚ ਜਦੋਂ ਅਸੀਂ ਇਕੁਏਸ਼ਨ ਆਫ ਮੋਸ਼ਨ ਲਿਖਣੀ ਹੈ ਤਾਂ ਜਿੰਨੀਆਂ ਵੀ ਐਕਚੁਅਲ ਫੋਰਸਿਸ ਹੈ ਉਹਦੇ ਨਾਲ ਇੱਕ ਐਡੀਸ਼ਨਲ ਫੋਰਸ ਕੰਸਿਡਰ ਕਰਨੀ ਹੈ, ਜਿਹਨੂੰ ਅਸੀਂ ਕੀ ਕਹਿੰਦੇ ਹਾਂ, ਸੂਡੋ ਫੋਰਸ ਜਾਂ ਫਿਕਟੀਸ਼ੀਅਸ ਫੋਰਸ, ਉਹਦੀ ਡਾਇਰੈਕਸ਼ਨ ਕਿੱਦਾਂ ਨੂੰ ਲੈਣੀ ਤੇ ਮੈਗਨੀਟਿਊਡ ਬਾਡੀ ਦਾ ਮਾਸ ਤੇ ਨੋਨ ਇਨਰਸ਼ੀਅਲ ਫਰੇਮ ਦੀ ਐਕਸਲਰੇਸ਼ਨ ਦਾ ਪ੍ਰੋਡਕਟ। अच्छा हम देखो कुछ गल समझो, और अगर थानू कोई कहे कि आ एलिवेटर है, आ एक बॉडी है, मास है, तो ये जी एलिवेटर है ये एक्सेलरेट कर रही है, ठीक है। हम अगर मान लो कोई कहे फाइंड द एक्सेलरेशन ऑफ द बॉडी विद रिस्पेक्ट टू अर्थ एंड विद रिस्पेक्ट टू नीचे को आ रही। अच्छा
ਪਹਿਲੀ ਗੱਲ ਦਿਮਾਗ ਨੂੰ ਦੱਸੋ ਵੀ ਜਦੋਂ ਵੀ ਐਕਸਲਰੇਸ਼ਨ ਨਿਕਾਲਨੀ ਹੈ ਨਾ ਕਿਸੇ ਚੀਜ਼ ਦੀ ਤਾਂ ਨੈਟ ਫੋਰਸ ਚਾਹੀਦੀ ਡਿਵਾਈਡਡ ਬਾਏ ਮਾਸ ਹੈ ਨਾ। ਹੁਣ ਜਿਹੜੀ ਨੈਟ ਫੋਰਸ ਹੈ ਉਹ ਚਾਹੀਦੀ ਹੈ ਜਦੋਂ ਅਸੀਂ ਵਿਦ ਰਿਸਪੈਕਟ ਟੂ ਅਰਥ ਕਰਾਂਗੇ ਕੁਝ ਗੱਲ ਤਾਂ ਇਸ ਬੋਡੀ ਤੇ ਕਿਹੜੀ ਫੋਰਸ ਲੱਗ ਰਹੀ ਹੈ ਬੋਲੋ ਗ੍ਰੈਵਿਟੀ ਲੱਗ ਰਹੀ ਹੈ ਵੇਟ ਹੈ ਨਾ। ਜੇ ਮੰਨ ਲਓ ਤੂੰ ਮੈਂ ਕਿਸੇ ਚੀਜ਼ ਨੂੰ ਛੱਡਾਂ ਤਾਂ ਉਹਦੇ ਤੇ ਗ੍ਰੈਵਿਟੀ ਤਾਂ ਲੱਗਣੀ ਲੱਗਣੀ ਲੱਗ ਰਹੀ ਐਕਚੁਅਲ ਫੋਰਸ ਲੱਗ ਰਹੀ ਹੈ। ਹੋਰ ਕੋਈ ਐਕਚੁਅਲ ਫੋਰਸ ਲੱਗ ਰਹੀ ਹੈ ਨਹੀਂ ਨਹੀਂ ਲੱਗ ਰਹੀ। ਅਰਥ ਕਿਹੜਾ ਫਰੇਮ ਹੈ ਹੈਗਾ ਤਾਂ ਨੋਨ ਇਨਰਸ਼ੀਅਲ ਹੀ ਹੈ ਡੈਫੀਨੇਸ਼ਨ ਲਈ ਪਰ ਪ੍ਰੈਕਟੀਕਲ ਲਈ ਇਨਰਸ਼ੀਅਲ ਹੀ ਹੈ। ਇਨਰਸ਼ੀਅਲ ਫਰੇਮ ਦੇ ਵਿੱਚ ਅਸੀਂ ਸਿਰਫ ਕਿਹੜੀਆਂ ਫੋਰਸਿਸ ਕੰਸਿਡਰ ਕਰਦੇ ਹਾਂ ਐਕਚੁਅਲ ਫੋਰਸਿਸ ਤਾਂ ਐਕਚੁਅਲ ਕਿੰਨੀਆਂ ਫੋਰਸਿਸ ਲੱਗ ਰਹੀਆਂ ਇਹਦੇ ਤੇ ਇੱਕੋ ਹੀ ਲੱਗ ਰਹੀ ਹੈ ਨਾ ਤਾਂ ਇਹੀ ਨੈਟ ਫੋਰਸ ਹੈ। ਤਾਂ ਨੈਟ ਫੋਰਸ ਕਿੱਦਾਂ ਲਿਖੀ ਦੀ ਪਹਿਲੇ ਕੇਸ ਤਾਂ ਨੈਟ ਫੋਰਸ ਐਮ ਜੀ ਹੈ ਨੀਚੇ ਨੂੰ ਤੇ ਨੈਟ ਫੋਰਸ ਤਾਂ ਅਸੀਂ ਲਿਖੀ ਦੀ ਹੈ ਮਾਸ ਇੰਟੂ ਐਕਸਲਰੇਸ਼ਨ ਐਮ ਐਮ ਕੱਟੇ ਗਏ ਤੋਂ ਇਹਦਾ ਮਤਲਬ ਵਿਦ ਰਿਸਪੈਕਟ ਟੂ ਅਰਥ ਇਸ ਬੋਡੀ ਦੀ ਐਕਸਲਰੇਸ਼ਨ ਕੀ ਹੈ ਦੇ ਬਰਾਬਰ। ਅੱਛਾ ਤੇ ਜਦੋਂ ਵਿਦ ਰਿਸਪੈਕਟ ਟੂ ਐਲੀਵੇਟਰ ਕਰਨੇ ਆ ਐਲੀਵੇਟਰ ਕਿਹੜਾ ਫਰੇਮ ਆਫ ਰੈਫਰੈਂਸ ਨੋਨ ਇਨਰਸ਼ੀਅਲ ਤੇ ਨੋਨ ਇਨਰਸ਼ੀਅਲ ਫਰੇਮ ਦੇ ਵਿੱਚ ਐਕਚੁਅਲ ਫੋਰਸਿਸ ਦੇ ਨਾਲ ਨਾਲ ਸੂਡੋ ਫੋਰਸ ਲਾਣੀ ਪੈਂਦੀ ਇਸ ਕੇਸ ਚ ਕਿੱਧਰ ਨੂੰ ਲੱਗੂ ਡਾਊਨਵਰਡ ਕਿੰਨੀ ਐਮਏ ਇਹਦਾ ਮਤਲਬ ਸੈਕਿੰਡ ਕੇਸ ਚ ਕੁਝ ਨੈਟ ਫੋਰਸ ਕਿੰਨੀ ਲੱਗੂ ਐਮ ਏ ਪਲੱਸ ਐਮ ਜੀ ਨੀਚੇ ਨੂੰ ਹਨਾ। ਅੱਛਾ ਇੱਧਰ ਥੋੜਾ ਜਿਹਾ ਦੇਖੋ ਵਿਦ ਰਿਸਪੈਕਟ ਟੂ ਅਰਥ ਤੇ ਨੈਟ ਫੋਰਸ ਕਿੱਦਾਂ ਲਿਖੀ ਮਾਸ ਇੰਟੂ ਹੁਣ ਇਹ ਨੈਟ ਫੋਰਸ ਵਿਦ ਰਿਸਪੈਕਟ ਟੂ ਅਰਥ ਕੱਢੀ ਹੈ ਕਿ ਵਿਦ ਰਿਸਪੈਕਟ ਟੂ ਐਲੀਵੇਟਰ ਓਕੇ ਸੋਰੀ ਮਾਸ ਇੰਟੂ ਐਕਸਲਰੇਸ਼ਨ ਵਿਦ ਰਿਸਪੈਕਟ ਟੂ ਲਿਫਟ ਐਮ ਏ ਪਲੱਸ ਐਮ ਜੀ ਤਾਂ ਫਿਰ ਐਕਸਲਰੇਸ਼ਨ ਵਿਦ ਰਿਸਪੈਕਟ ਟੂ ਲਿਫਟ ਕਿੰਨੀ ਹੈ a plus g ਹੈ ਨਾ। ਹੁਣ ਆ ਜਾਓ ਇੱਧਰ ਥੋੜਾ ਕਨਸੈਪਟ ਇਨਰਸ਼ੀਅਲ ਫਰੇਮ ਨੋਨ ਇਨਰਸ਼ੀਅਲ ਦਾ ਪਕੜ ਜਾਇਆ ਧਿਆਨ ਚ ਰੱਖਣਾ ਕਿਉਂਕਿ ਮੈਕਸੀਮਮ ਨੁਮੈਰੀਕਲ ਤਾਂ ਤੁਹਾਡੇ ਅਰਥ ਨਾਲ ਹੀ ਹੋ ਜਾਣਾ ਕੰਮ ਬਟ ਕੁਛ ਹੈ ਨੁਮੈਰੀਕਲ ਉਹ ਮੈਂ ਭੇਜੂੰਗਾ ਫਿਰ ਅੱਜ ਨੋਨ ਇਨਰਸ਼ੀਅਲ ਵਾਲੇ ਹੈ ਉਹਦੇ ਲਈ ਸਾਨੂੰ ਦੇਖਣਾ ਪੈਣਾ। ਆ ਦੇਖੋ ਆ ਹੈ ਟ੍ਰੇਨ ਦਾ ਡਿੱਬਾ ਤਾਂ ਕਿ ਇਹਨੂੰ ਕਿੱਧਰ ਨੂੰ ਐਕਸਲਰੇਟ ਕਰਵਾਈਏ ਹੋਰੀਜ਼ੋਂਟਲੀ ਲਿਫਟ ਤਾਂ ਨਹੀਂ ਨਾ ਹੋਰੀਜ਼ੋਂਟਲੀ ਹੋਣੀ ਚਾਹੀਦੀ ਇਸ ਕਰਕੇ ਉਹਨੂੰ ਛੱਡਦਾ। ਹੁਣ ਇਹ ਟ੍ਰੇਨ ਦੇ ਡਿੱਬੇ 'ਚ ਤੁਸੀਂ ਆਹੀ ਕੁਆਇਨ ਹੈ ਫਿਰ ਉਹੀ ਚੀਜ਼ ਇਹਨੂੰ ਤੁਸੀਂ ਛੱਡਿਆ ਰਿਲੀਜ਼ ਕੀਤਾ ਇਹਦੀ ਐਕਸਲਰੇਸ਼ਨ ਕੱਢਣੀ ਹੈ ਪਹਿਲੀ ਵਿਦ ਰਿਸਪੈਕਟ ਟੂ ਅਰਥ ਅਤੇ ਦੂਜੀ ਵਿਦ ਰਿਸਪੈਕਟ ਟੂ ਕੰਪਾਰਟਮੈਂਟ
ਦੱਸਣ ਮੈਨੂੰ ਐਕਸਲਰੇਸ਼ਨ ਵਿਦ ਰਿਸਪੈਕਟ ਟੂ ਅਰਥ, ਦੂਜਾ ਵਿਦ ਰਿਸਪੈਕਟ ਟੂ ਕੰਪਾਰਟਮੈਂਟ। acceleration in with respect to compartment net force ke barabar hogi to dono i banu dekho to magnitude dekho ek aur tarika hai bahut basic tarika va wo pata ki hunda gal sun lo ਜਦੋਂ ਨਾ ਤੁਹਾਡੇ ਸਾਹਮਣੇ ਡਿਸਪਲੇਸਮੈਂਟ ਵੈਲੋਸਿਟੀ ਐਕਸਲਰੇਸ਼ਨ ਫੋਰਸ ਕੋਈ ਵੀ ਵੈਕਟਰ ਟੂ ਡਾਇਮੈਂਸ਼ਨਲ ਬਣ ਜਾਏ, ਮਤਲਬ ਇੱਕ ਵੈਕਟਰ ਦਾ ਮੂੰਹ ਕਿਤੇ ਨੂੰ ਹੋਏ ਕਿਸੇ ਦਾ ਉੱਧਰ ਨੂੰ ਹੋਏ, ਤਾਂ ਤੁਸੀਂ ਕੀ ਕਰ ਸਕਦੇ ਆ ਆ ਐਕਸ ਐਕਸਿਸ ਮੰਨ ਲਓ ਆ ਵਾਈ ਮੰਨ ਲਓ, ਜੇ ਥੋੜ੍ਹਾ ਜ਼ਿਆਦਾ ਟਾਈਮ ਲੈ ਕੇ ਗੱਲ ਨੂੰ ਸਮਝਣ ਲਈ, ਬਾਕੀ ਸ਼ਾਰਟਕਟ ਬਾਅਦ ਚੋਂ ਮੰਨ ਲਈ ਕੋਈ ਗੱਲ। ਹੁਣ ਇਸ ਕੇਸ ਦੇ ਵਿੱਚ ਜੇ ਤੁਹਾਨੂੰ ਕੋਈ ਪੁੱਛੇ ਵੀ ਨੈਟ ਫੋਰਸ ਤਾਂ ਨੈਟ ਫੋਰਸ ਇਸ ਵੈਕਟਰ ਔਰ ਇਸ ਵੈਕਟਰ ਦਾ ਸਮ ਹੈ। ਹੁਣ ਹੁਣ ਇੱਥੇ ਸਿੰਪਲ ਨਹੀਂ ਲਿਖ ਸਕਦੇ ਕਿਉਂਕਿ ਇਹ ਲਿਖਾਂਗੇ ਐਮ ਜੀ ਮਾਈਨਸ ਜੇ ਕੈਪ ਔਰ ਇਹ ਲਿਖਾਂਗੇ ਐਮ ਏ ਮਾਈਨਸ ਆਈ ਕੈਪ, ਜਾਂ ਮਾਈਨਸ ਕਾਮਨ ਕੱਢ ਲਿਆ, ਐਮ ਬੀ ਕਾਮਨ ਕੱਢ ਲਿਆ, ਏ ਆਈ ਕੈਪ ਪਲੱਸ ਨੈਟ ਫੋਰਸ ਹੈ ਨਾ। ਤੇ ਜੇ ਆਪਾਂ ਨੈਟ ਫੋਰਸ ਦਾ ਮੈਗਨੀਟਿਊਡ ਕੱਢਣਾ ਤਾਂ ਫਿਰ ਉਹ ਬਣ ਜਾਣਾ, ਤੇ ਨੈਟ ਫੋਰਸ ਦਾ ਮੈਗਨੀਟਿਊਡ ਮਾਸ ਇੰਟੂ ਨੈਟ ਫੋਰਸ ਕਰਕੇ ਜੋ ਐਕਸਲਰੇਸ਼ਨ ਪੈਦਾ ਹੋਈ ਉਹਦਾ ਮੈਗਨੀਟਿਊਡ। ਤੁਹਾਡੇ ਕੇਸ ਚ
ਜਾਂ ਤਾਂ ਨੋਨ ਇਨਰਸ਼ੀਅਲ ਫਰੇਮ ਜਿਹੜਾ ਹੋਣਾ ਇਸ ਤਰ੍ਹਾਂ ਦਾ ਜਿਸ ਦੀ ਐਕਸਲਰੇਸ਼ਨ ਡਾਇਰੈਕਟਲੀ ਦਿੱਤੀ ਹੋਣੀ ਡਾਇਰੈਕਸ਼ਨ, ਤੇ ਜਾਂ ਤੁਹਾਡਾ ਨੋਨ ਇਨਰਸ਼ੀਅਲ ਫਰੇਮ ਪਤਾ ਕਿਹੜਾ ਹੋਣਾ, ਰੋਟੇਟਿੰਗ ਬਾਡੀ। ਮੰਨ ਲਓ ਕਹਿ ਰਿਹਾ ਹੋਵੇ ਇੱਕ ਕਾਰ ਹੈ, ਉਹ ਟਰਨ ਲੈ ਰਹੀ ਹੈ, ਮੋੜ ਕੱਟ ਰਹੀ ਹੈ। ਜਿਹੜੀ ਮੋੜ ਕੱਟ ਰਹੀ ਚੀਜ਼ ਹੈ ਉਹ ਸਰਕੂਲਰ ਪਾਥ ਫਾਲੋ ਕਰਦੀ ਹੈ ਮੰਨਦੇ ਹਾਂ। ਔਰ ਸਾਡੇ ਕੇਸ 'ਚ ਵੀ ਹੋਣਾ ਵਾ ਕਿ ਜਿਹੜੀ ਚੀਜ਼ ਮੋੜ ਕੱਟਣੀ ਹੈ ਉਹਦੀ ਸਪੀਡ ਕੋਂਸਟੈਂਟ ਹੋਣੀ, ਮਤਲਬ ਜਿਹੜਾ ਸਰਕੂਲਰ ਮੋਸ਼ਨ ਹੋਣਾ ਉਹ ਕਿਹੜਾ ਹੋਣਾ, ਯੂਨੀਫਾਰਮ ਸਰਕੂਲਰ ਮੋਸ਼ਨ। ਔਰ ਯੂਨੀਫਾਰਮ ਸਰਕੂਲਰ ਮੋਸ਼ਨ 'ਚ ਮੋੜ ਕੱਟਦੀ ਹੋਈ ਬਾਡੀ ਜਿਹੜੀ ਹੈ ਜਾਂ ਚੱਲਦੀ ਹੋਈ ਬਾਡੀ ਜਿਹੜੀ ਹੈ ਉਹਦੀ ਐਕਸਲਰੇਸ਼ਨ ਸੈਂਟ੍ਰੀਪੀਟਲ ਐਕਸਲਰੇਸ਼ਨ। ਔਰ ਸੈਂਟ੍ਰੀਪੀਟਲ ਐਕਸਲਰੇਸ਼ਨ ਦਾ ਮੈਗਨੀਟਿਊਡ ਕੀ ਹੋਣਾ, ਵੀ ਸਕੁਅਰ ਬਾਏ ਆਰ ਜਾਂ ਓਮੇਗਾ ਸਕੁਅਰ ਆਰ, ਅਤੇ ਡਾਇਰੈਕਸ਼ਨ ਕੀ ਹੋਣੀ ਹੈ ਉਸ ਸਰਕਲ ਦੇ ਸੈਂਟਰ ਵੱਲ ਅਲੋਂਗ ਦਾ ਰੇਡੀਅਸ, ਮਤਲਬ ਏ ਦੀ ਵੈਲਿਊ, ਏ ਦਾ ਮੈਗਨੀਟਿਊਡ, ਏ ਦੀ ਡਾਇਰੈਕਸ਼ਨ ਅਸੀਂ ਰੋਟੇਸ਼ਨਲ ਬਾਡੀ ਲਈ ਵੀ ਲੱਭ ਸਕਦੇ ਹਾਂ, ਉਹ ਸੇਮ ਕਨਸੈਪਟ ਹੈ। ਹੁਣ ਲਾਸਟ ਜਿਹੜੀ ਗੱਲ ਆਪਾਂ ਕਰਨੀ ਹੈ ਜੁੱਤ, ਕਿ ਅਗਰ ਤੁਹਾਡੇ ਸਾਹਮਣੇ ਦੇਖੋ ਇਹਨੂੰ ਕੰਪਾਰਟਮੈਂਟ ਕਹਿ ਲਓ, ਇਹਨੂੰ ਕਾਰ ਕਹਿ ਲਓ, ਇਹਨੂੰ ਬੱਸ ਕਹਿ ਲਓ, ਇਹਨੂੰ ਟਰੱਕ ਕਹਿ ਲਓ, ਹੈ ਨਾ, ਜੋ ਮਰਜ਼ੀ ਕਹਿ ਲਓ, ਟ੍ਰੇਨ ਕਹਿ ਲਓ। ਤੋ ਮੰਨ ਲਓ ਤੁਸੀਂ ਕੋਈ ਚੀਜ਼ ਲਟਕਾਈ ਹੋਈ ਹੈ ਇਸ ਕੰਪਾਰਟਮੈਂਟ ਦੀ ਰੂਫ ਤੋਂ ਟ੍ਰੈਕ ਦੇ ਨਾਲ, ਜਦੋਂ ਤੁਹਾਡੀ ਕਾਰ ਆਮ ਤੌਰ 'ਤੇ ਕੀ ਹੁੰਦਾ, ਕਾਰ ਦਾ ਜਿਹੜਾ ਰੀਅਰ ਵਿਊ ਮਿਰਰ ਹੁੰਦਾ ਸ਼ੀਸ਼ਾ ਅੰਦਰ, ਉਹਦੇ ਨਾਲ ਕੋਈ ਚੀਜ਼ ਲਟਕਾਈ ਹੁੰਦੀ ਹੈ ਨਾ, ਤਾਂ ਉਹ ਜਿਹੜੀ ਚੀਜ਼ ਲਟਕ ਰਹੀ ਹੈ ਜਦੋਂ ਕਾਰ ਖੜ੍ਹੀ ਹੈ ਤਾਂ ਉਹ ਹਮੇਸ਼ਾ ਕਿਹੜੀ ਪੁਜੀਸ਼ਨ 'ਚ ਹੁੰਦੀ ਹੈ, ਵਰਟੀਕਲ ਪੁਜੀਸ਼ਨ 'ਚ, ਹੈ ਨਾ। ਪਰ ਦੇਖ ਕੇ ਦੇਖਿਓ ਜਦੋਂ ਤੁਸੀਂ ਖੜ੍ਹੀ ਕਾਰ ਨੂੰ ਚਲਾਓਗੇ ਉਸ ਮੂਮੈਂਟ 'ਤੇ ਜੇ ਧਿਆਨ ਨਾਲ ਦੇਖੋਗੇ ਤਾਂ ਉਹ ਲਟਕ ਰਹੀ ਚੀਜ਼ ਇੱਕੋ ਦਮ ਪਿੱਛੇ ਨੂੰ ਜਾਏਗੀ, ਹੈ ਨਾ। ਅਤੇ ਜੇ ਮੰਨ ਲਓ ਤੁਸੀਂ ਜਦੋਂ ਕਾਰ ਨੂੰ ਖੜ੍ਹੀ ਨੂੰ ਚਲਾਇਆ ਅਤੇ ਤੁਸੀਂ ਉਹਨੂੰ ਕੋਂਸਟੈਂਟ ਐਕਸਲਰੇਸ਼ਨ ਪੈਦਾ ਕੀਤੀ, ਮਤਲਬ ਜਦੋਂ ਅਸੀਂ ਚਲਾਉਂਦੇ ਹਾਂ ਨਾ ਕਾਰ ਸਟਾਰਟ ਕਰਦੇ ਹਾਂ ਤਾਂ ਜਿਹੜਾ ਐਕਸਲਰੇਟਰ ਹੈ ਉਹਨੂੰ ਅਗਰ ਆਪਾਂ ਲਗਾਤਾਰ ਦਬਾਉਂਦੇ ਹਾਂ, ਹੈ ਨਾ, ਤਾਂ ਉਹ ਐਕਸਲਰੇਟ ਕਰਦੀ ਕਾਰ ਦੀ ਸਪੀਡ ਵੱਧਦੀ ਹੈ, ਪਰ ਉਹ ਜਿਹੜੀ ਐਕਸਲਰੇਸ਼ਨ ਹੈ ਉਹ ਹਰ ਵੇਲੇ ਇੱਕੋ ਜਿਹੀ ਨਹੀਂ ਹੁੰਦੀ, ਕਦੀ ਘੱਟ ਜਾਂਦੀ ਕਦੀ ਵੱਧ ਜਾਂਦੀ ਹੈ। ਪਰ ਜੇ ਮੰਨ ਲਓ ਅਸੀਂ ਰੁਕੀ ਹੋਈ ਕਾਰ ਨੂੰ ਚਲਾਇਆ ਔਰ ਮੰਨ ਲਓ ਜ਼ੀਰੋ ਤੋਂ ਲੈ ਕੇ ਕਾਰ ਰੁਕੀ ਸੀ, ਆਪਾਂ ਉਹਨੂੰ 90 ਤੱਕ ਲੈ ਗਏ, 90 ਕਿਲੋਮੀਟਰ ਪਰ ਆਵਰ ਕਾਰ ਨੂੰ ਲੈ ਗਏ, ਔਰ ਇਸ ਦੌਰਾਨ ਸਾਡੀ ਜਿਹੜੀ ਐਕਸਲਰੇਸ਼ਨ ਹੈ ਕਾਰ ਦੀ ਉਹ ਹਮੇਸ਼ਾ ਇੱਕ ਰੱਖੀ, 1 meter per square second, ਤਾਂ ਉਸ ਕੇਸ ਤੁਸੀਂ ਕੀ ਦੇਖੋਗੇ ਕਿ ਉਹ ਲਟਕ ਰਹੀ ਚੀਜ਼ ਪਿੱਛੇ ਨੂੰ ਇੱਦਾਂ ਰੈਸਟ 'ਤੇ ਰਹੇਗੀ, ਮਤਲਬ ਹਿੱਲੇਗੀ ਨਹੀਂ, ਇੱਦਾਂ ਵਾਈਬ੍ਰੇਟ ਨਹੀਂ ਕਰੇਗੀ। ਉਹ ਵਾਈਬ੍ਰੇਟ ਇਸ ਕਰਕੇ ਕਰਦੀ ਹੈ ਕਿ ਅਸੀਂ ਜਿਹੜੀ ਐਕਸਲਰੇਸ਼ਨ ਪੈਦਾ ਕਰ ਰਹੇ ਹਾਂ ਕਾਰ 'ਚ ਉਹ ਬਦਲ ਰਹੀ ਹੁੰਦੀ ਹੈ, ਅਤੇ ਜਿੱਦਾਂ ਤੁਸੀਂ ਬ੍ਰੇਕਸ ਲਗਾਓਗੇ ਤਾਂ ਉਹ ਚੀਜ਼ ਜਿਹੜੀ ਹੈ ਲਟਕ ਰਹੀ ਚੀਜ਼ ਹੈ ਉਹ ਅੱਗੇ ਨੂੰ ਜਾਏਗੀ, ਹੈ ਨਾ, ਉਹ ਅੱਗੇ ਨੂੰ ਜਾਣਾ। ਔਰ ਕਿਉਂਕਿ ਆਪਾਂ ਬ੍ਰੇਕਸ ਲਗਾਉਂਦੇ ਵਕਤ ਵੀ ਐਕਸਲਰੇਸ਼ਨ ਫਿਕਸ ਨਹੀਂ ਰੱਖ ਪਾਉਂਦੇ, ਥੋੜ੍ਹੀ ਕਦੀ ਵੱਧ ਗਈ ਕਦੀ ਘੱਟ ਗਈ, ਤਾਂ ਉਹਦੇ ਨਾਲ ਵੀ ਉਹ ਕਦੀ ਅੱਗੇ ਕਦੀ ਪਿੱਛੇ ਜਾਏਗੀ, ਬਟ ਜੇ ਅਸੀਂ ਕੋਂਸਟੈਂਟ ਰਿਟਾਰਡੇਸ਼ਨ ਪੈਦਾ ਕਰਾਂਗੇ ਤਾਂ ਉਹ ਇੱਕ ਫਿਕਸ ਐਂਗਲ 'ਤੇ ਜਾ ਕੇ ਟਿਕ ਜਾਏਗੀ। ਤੋ ਕਿਉਂਕਿ ਪ੍ਰੋਬਲਮ ਜਿਹੜੀ ਆਉਂਦੀ ਹੈ ਸਾਨੂੰ ਪ੍ਰੈਕਟੀਕਲ ਐਕਸਪੀਰੀਅੰਸ ਅਲੱਗ ਹੁੰਦਾ, ਨੁਮੈਰੀਕਲ ਅਲੱਗ ਹੈ ਨਾ, ਤਾਂ ਸਾਨੂੰ ਲੱਗਦਾ ਵੀ ਇਹ ਤਾਂ ਹੈਲਦੀ ਹੁੰਦੀ ਹੈ, ਇੱਦਾਂ ਨਹੀਂ ਹੈ। ਤੋ ਅਗਰ ਤੁਸੀਂ ਇਹਨੂੰ ਐਕਸਲਰੇਟ ਕਰੋਗੇ ਤਾਂ ਇਹ ਜਿਹੜੀ ਲਟਕ ਰਹੀ ਆਬਜੈਕਟ ਹੈ ਇਹ ਕਿੱਧਰ ਨੂੰ ਜਾਓ, ਇਹ ਪਿੱਛੇ ਨੂੰ ਜਾਏ, ਇਨਰਸ਼ੀਆ ਘਟ। ਔਰ ਗੱਲ ਸੁਣੋ ਪੁੱਤ, ਇਹ ਜਿਹੜਾ ਐਂਗਲ ਹੈ ਨਾ
ਸਕਦੇ ਆ ਤਾਂ ਤੁਸੀਂ ਇਹ ਦੱਸ ਸਕਦੇ ਆ, ਜੇ ਇਹ ਪਤਾ ਵਾ ਤਾਂ ਐਂਗਲ ਦੱਸ ਸਕਦੇ ਆ ਕਿੰਨਾ ਪਿੱਛੇ ਜਾਓ। ਹੁਣ ਉਹਦਾ ਰਿਲੇਸ਼ਨ ਇਦਾਂ ਆਉਣ ਲੱਗਾ, ਦੇਖਿਓ ਇਹਦੇ ਤੇ ਐਕਚੁਅਲ ਫੋਰਸਿਸ ਤਾਂ ਦੋ ਹੀ ਲੱਗ ਰਹੀਆਂ, ਇੱਕ ਉਹਦਾ ਵੇਟ ਤੇ ਦੂਜਾ ਸਪ੍ਰਿੰਗ ਕਰਕੇ ਟੈਂਸ਼ਨ, ਆ ਦੋ ਫੋਰਸਿਸ। ਠੀਕ ਹੈ, ਹੁਣ ਆਪਾਂ ਇਸ ਪ੍ਰੋਬਲਮ ਨੂੰ ਸੋਲਵ ਕਰਨ ਦੇ ਲਈ ਜੇ ਕੰਪਾਰਟਮੈਂਟ ਨੂੰ ਫਰੇਮ ਆਫ ਰੈਫਰੈਂਸ ਮੰਨੀਏ ਤਾਂ ਵਿਦ ਰਿਸਪੈਕਟ ਟੂ ਕੰਪਾਰਟਮੈਂਟ ਇਹ ਬੋਡੀ ਮੋਸ਼ਨ ਚ ਨਹੀਂ ਹੈ, ਕੀ ਹੈ ਰੈਸਟ ਦੇ ਹੈ, ਇਹਨੇ ਪਿੱਛੇ ਜਾ ਕੇ ਸਟਿਲ ਹੋ ਜਾਣਾ, ਜਿੱਦਾਂ ਇੱਕ ਖੜੀ ਕਾਰ ਚ ਸਟਿਲ ਹੈ ਨਾ, ਇੱਦਾਂ ਹੀ ਪਿੱਛੇ ਸਟਿਲ ਹੋਣਾ ਜਦ ਤੱਕ ਇਹ ਕੋਨਸਟੈਂਟ ਰਹਿਣੀ। ਜਦੋਂ ਇਹ ਬਦਲੂਗੇ ਫਿਰ ਇਹਨੇ ਸ਼ਿਫਟ ਹੋਣਾ ਵਾ, ਇਹ ਗੱਲ ਧਿਆਨ ਚ ਰੱਖਣੀ। ਤੋ ਵਿਦ ਰਿਸਪੈਕਟ ਟੂ ਕੰਪਾਰਟਮੈਂਟ, ਕਿਉਂਕਿ ਇਹ ਰੈਸਟ ਦੇ ਹੈ ਇਕੁਇਲੀਬ੍ਰੀਅਮ ਚ, ਤੇ ਕੰਪਾਰਟਮੈਂਟ ਆਪ ਕੀ ਹੋ ਰਿਹਾ ਐਕਸਲਰੇਟ। ਤੋ ਕੰਪਾਰਟਮੈਂਟ ਅਗਰ ਸਾਡਾ ਫਰੇਮ ਆਫ ਰੈਫਰੈਂਸ ਮੰਨ ਲਿਆ ਜਾਏ, ਉਹ ਕਿਹੜਾ ਫਰੇਮ ਆਫ ਰੈਫਰੈਂਸ ਬਣਾਉਂਗਾ? ਨੋਨ ਇਨਰਸ਼ੀਆ। ਤਾਂ ਸਾਨੂੰ ਇੱਕ ਸੂਡੋ ਫੋਰਸ ਵੀ ਲਿਆਣੀ ਪਏਗੀ, ਆਹ ਦੇਖਿਓ ਆਹ ਲਿਆਣੀ ਪੈਣੀ ਸੂਡੋ ਫੋਰਸ। ਔਰ ਇਹਨਾਂ ਤਿੰਨਾਂ ਫੋਰਸਿਸ ਕਰਕੇ ਅਸੀਂ ਕਹਾਂਗੇ ਬੋਡੀ ਰੈਸਟ ਦੇ ਹੈ ਵਿਦ ਰਿਸਪੈਕਟ ਟੂ ਕੰਪਾਰਟਮੈਂਟ, ਕਹਾਂਗੇ ਨਾ। ਤੇ ਹੁਣ ਇਕੁਏਸ਼ਨ ਆਫ ਮੋਸ਼ਨ ਲਿਖਣ ਲਈ ਅਸੀਂ ਕੀ ਕਰਾਂਗੇ, ਆ ਐਂਗਲ ਔਰ ਆ ਐਂਗਲ ਬਰਾਬਰ ਹੋਣ ਕਰਕੇ ਟੈਂਸ਼ਨ ਦੇ ਇੱਧਰ ਕੰਪੋਨੈਂਟ ਹੈ ਪੀ ਸਾਈਨ ਥੀਟਾ, ਪੀ ਕੋਸ ਥੀਟਾ, ਤੇ ਪੀ ਸਾਈਨ ਥੀਟਾ ਐਮ ਏ ਨੂੰ ਬੈਲੈਂਸ ਕਰੂ ਤੇ ਪੀ ਕੋਸ ਥੀਟਾ ਐਮ ਜੀ ਨੂੰ ਬੈਲੈਂਸ ਕਰੂ ਤੇ ਰੇਸ਼ੋ ਲੈ ਕੇ ਟੈਨ ਥੀਟਾ ਵੀ ਬਣ ਜੂ ਏ ਬਾਈ ਜੀ, ਹੈ ਨਾ। ਠੀਕ ਹੈ, ਪਰ ਜੇ ਤੁਸੀਂ ਕਹੋ ਕਿ ਮੈਂ ਤਾਂ ਇਸ ਪ੍ਰੋਬਲਮ ਨੂੰ ਸੋਲਵ ਕਰਨਾ ਵਿਦ ਰਿਸਪੈਕਟ ਟੂ ਅਰਥ, ਗੱਲ ਸੁਣਿਓ ਪੁੱਤਰ, ਵਿਦ ਰਿਸਪੈਕਟ ਟੂ ਅਰਥ ਤੁਹਾਨੂੰ ਆਹ ਫੋਰਸ ਵੀ ਕੰਸਿਡਰ ਕਰ ਸਕਦੇ ਹੋ। ਦੂਜਾ ਵਿਦ ਰਿਸਪੈਕਟ ਟੂ ਅਰਥ ਆਹ ਬੋਡੀ ਵੀ ਕੀ ਹੋ ਰਹੀ ਹੈ ਐਕਸਲਰੇਟ ਹੋ ਰਹੀ ਹੈ ਕਿਉਂਕਿ ਕੰਪਾਰਟਮੈਂਟ ਨਾਲ ਜੁੜੀ ਹੋਈ ਹੈ। ਤੋ ਹੁਣ ਦੇਖੋ, ਹੁਣ ਕਿਉਂਕਿ ਇਹ ਬੋਡੀ ਰਾਈਟ ਨੂੰ ਐਕਸਲਰੇਟ ਹੋ ਰਹੀ ਹੈ ਵਿਦ ਰਿਸਪੈਕਟ ਟੂ ਅਰਥ, ਤੋ ਇਸ ਡਾਇਰੈਕਸ਼ਨ ਚ ਤਾਂ ਬੈਲੈਂਸ ਹੋ ਜਾਣੀ ਹੈ ਕਿ ਟੀ ਕੋਸ ਥੀਟਾ ਐਮ ਜੀ ਦੇ ਬਰਾਬਰ ਹੈ ਨਾ। ਪਰ ਹੁਣ ਤੁਸੀਂ ਕਹੋਗੇ ਆ ਕੌਣ ਹੈ, ਇਹ ਉਹ ਫੋਰਸ ਹੈ ਜਿਹੜੀ ਬੋਡੀ ਨੂੰ ਐਕਸਲਰੇਟ ਕਰਵਾ ਰਹੀ ਹੈ, ਨੈਟ ਫੋਰਸ ਪੈਦਾ ਕਰ ਰਹੀ ਹੈ। ਤੋ ਨੈਟ ਫੋਰਸ ਐਮ ਏ ਕਿਹਦੇ ਬਰਾਬਰ ਹੋਣੀ, ਪਰ ਸੋਚਣ ਦਾ ਤਰੀਕਾ ਅਲੱਗ ਸੀ, ਉਹ ਇਕੁਇਲੀਬ੍ਰੀਅਮ ਤੋਂ ਆਈਆਂ, ਇਹ ਇੱਕ ਇਕੁਇਲੀਬ੍ਰੀਅਮ ਤੋਂ ਆਈ ਹੈ ਤੇ ਦੂਜੀ ਨੈਟ ਫੋਰਸ ਤੋਂ ਆਈ, ਆਨਸਰ ਹੋ ਗਈ। ਇਹ ਕਰ ਸਕਦੇ ਪ੍ਰੋਬਲਮਸ, ਕਲੀਅਰ ਹੈ? ਤੋ ਇੱਥੇ ਰੁਕ ਜਾਂਦੇ ਹਾਂ।